ਇਹਨਾਂ ਨੂੰ ਕਾਫੀ ਟਾਈਮ ਤੋਂ ਸਾਹ ਦੀ ਪ੍ਰੋਬਲਮ ਸੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਧੀਰਜ ਕੁਮਾਰ ਹੈ। ਮੇਰੇ ਫਾਦਰ ਸਾਹਿਬ ਨੇ, ਇਹਨਾਂ ਦਾ ਨਾਮ ਅਸ਼ੋਕ ਸਿੰਘ ਹੈ ਜੀ। ਅਸੀਂ ਬਠਿੰਡਾ ਦੇ ਰਹਿਣ ਵਾਲੇ। ਇਹਨਾਂ ਨੂੰ ਕਾਫੀ ਟਾਈਮ ਤੋਂ ਸਾਹ ਦੀ ਪ੍ਰੋਬਲਮ ਸੀ। ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲਿੱਤੀ ਤੇ ਇਹਨਾਂ ਨੂੰ ਕੋਈ ਆਰਾਮ ਨਹੀਂ ਮਿਲਿਆ। ਫਿਰ ਸਾਨੂੰ ਕਿਸੇ ਨੇ ਗੋਲਡ ਮੈਡੀਕਲ ਦੱਸਿਆ, ਫਿਰ ਅਸੀਂ ਇਹਨੂੰ ਇੱਥੇ ਲੈ ਕੇ ਆਏ ਹਾਂ ਤੇ ਇਹਨਾਂ ਦਾ ਟ੍ਰੀਟਮੈਂਟ ਡਾਕਟਰ ਵਿਵੇਕ ਜੀ ਨੇ ਕੀਤਾ। ਉਹਨਾਂ ਦਾ ਸੁਭਾਅ ਬਹੁਤ ਵਧੀਆ ਨੇ, ਸਟਾਫ ਵੀ ਇੱਥੇ ਬਹੁਤ ਵਧੀਆ ਨੇ। ਹੁਣ ਇਹ ਬਿਲਕੁਲ ਠੀਕ ਨਹੀਂ ਤੇ ਸਾਨੂੰ ਡਿਸਚਾਰਜ ਕੀਤਾ ਜਾ ਰਿਹਾ। ਅਸੀਂ ਸਟਾਫ ਤੇ ਡਾਕਟਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡਾ ਇਲਾਜ ਬਹੁਤ ਵਧੀਆ ਕੀਤਾ ਹੈ।